Good morning, students. I am going to explain the chapter India and Introductions. आज मैं जिस विषय के ऊपर चर्चा करन जा रही हूँ उस विषय का नाम है भारत. सब तो पहला असी भारत की स्थिति की है इसके बारे दे विच विचार करांगे. भारत एशिया महाद्वीप का एक महत्वपूर्ण देश है. यह पूर्वी अर्ध गोले के लगभग विचकार स्थित है. भूमध रेखा के संबंध में यह पूर्ण रूप में उत्तरी अर्ध गोले में आता है. अगे असं चर्चा करांगे कि भारत का यह नाम किवें पिया अते इसकी प्रबंधकी वंड की है. जेकर असी भारत के नाम की गल करिए पुरातन लेखा के अनुसार युगां युगां तो भारत के नामों में तब्दीली आती रही हैं. भारत के नाम लगातार बदलते रहे हैं. एक धारणा के अनुसार इसका सब तो पहला नाम हिमाचल सेतु प्रियंतम सी. इस दे अनुसार इसका संबंध उस प्रदेश नाल सी जिहड़ा हिमाचल अते रामेश्वरम दे विचकार स्थित है. आर्या दे आउण नाल इस देश का नाम आर्या व्रत पै गया. ऋग्वेद के अनुसार भरत नाम के राजे के नाम उत्ते इस देश का नाम भारतवर्ष पिया. भारत का आधुनिक नाम इंडिया सिद्धू नदी तो पिया. आर्या ने उत्तर पछम विच वगन वालिया वाली बहुत विशाल नदी का नाम सिद्धू रख्या. सिद्धू शब्द तो ही हिंदू शब्द का प्रचलन होया. जिहड़े लोग सिद्धू नदी के आस पास रहिंदे सन ने उन्हां नूं हिंदू आ के बुलाया. यूनानिया ने हिंदू शब्द नूं इंडोस विच बदल दिता. रोमन लोकां ने इसे शब्द के आधार उत्ते सिद्धू नदी नूं इंडस आ के बुलाया अते इसे शब्द तो इंडिया शब्द का प्रचलन होया. हिंदू तो हिंदुस्तान बनिया अते भारत तो भारत. अज साडे देश नूं इन्हां तिन्हां नावां नाल ही बुलाया जांदा है. जेकर असी भारत के आकार की गल करिए इसका आकार त्रिभुजाकार है, तिकोना है. इस दे एक पासे अरब सागर है ते दूजे पासे बंगाल दी खाड़ी है. ये देश उत्तर विच वधेरे चौड़ा है. दक्षण विच आउंदे होयां इस दा आकार छोटा हुंदा जांदा है. अखीर कन्याकुमारी उत्ते ये एक बिंदु दे समान है. प्रबंधकी वंड जेकर भारत दी प्रबंधकी वंड नूं देखिए भारत विच 28 राज अते 8 केंद्र शासित प्रदेश हन. भारत एक उप महाद्वीप है. इस दे बारे विच असी चर्चा करांगे कि भारत एक उप महाद्वीप किवें है. अपने विस्थार अते स्थिति दे कारण भारत नूं उप महाद्वीप दा दर्जा दिता जांदा है. उप महाद्वीप एक विशाल अते सुतंत्र भूभाग हुंदा है जिस दीआं हद्दां वक्ख वक्ख थली रचनावां राहीं बणाईआं जांदीआं हन. ये थली रचनावां इस नूं अपने आस पास दे खेतरां तों वक्ख करदीआं हन. भारत के उत्तर विच हिमाला तो पार अगील मुजतंग कुलनुल कराकुरम हिंदू कुश पहाड़ियाँ उसनू एशिया के उत्तर पछम भाग तो अलग कर दिया हन. दक्षण विच पाक जल डमरू मध्य अते मनार की खाड़ी इसनू श्रीलंका तो वक्ख करती है. पूर्व विच अराकान युमा इसनू म्यांमार तो वक्ख करते हैं अते थार दा मारुथल उसनू पाकिस्तान दे बहुत वड्डे भाग नालों अलग करता है. इन्ना होण उत्ते भी असी मौजूदा भारत नू उप महाद्वीप नहीं आख सकते. भारतीय उप महाद्वीप दा निर्माण वर्तमान भारत नेपाल भूटान अते बंगलादेश मिल के करते हैं. इस तरह असी ये कह सकते हाँ कि भारत एक उप महाद्वीप है. भारत एक भिन्नतावां वाला देश है. तो इस विच की भिन्नतावां पाईआं जांदीआं हन असी इस बारे विच गल करांगे कि भारत सब तो पहला असी गल करांगे कि तरातली भिन्नता. भारत विच एक पासे हिमालिया पर्वत है अते दूजे पासे प्रायद्वीपी पठार है. इस विच जिथे सतलुज गंगा ब्रह्मपुत्र दा उपजाऊ मैदान है उत्थे थार दा मारुथल भी हिमालिया नवीन पर्वतों में आता है. जबकि राजस्थान में फैले इरावली पर्वत प्राचीन हैं. जलवायु संबंधी भिन्नता कर्क रेखा भारत के मध्य लंघती है. फलस्वरूप इस दे उत्तरी भाग में
ਸ਼ੀਤੋਸ਼ਨ ਕਿਸਮ ਦਾ ਜਲਵਾਯੂ ਪਾਇਆ ਜਾਂਦਾ ਹੈ ਅਤੇ ਸਮੁੰਦਰ ਤੱਟ ਤੋਂ ਦੂਰ ਹੋਣ ਦੇ ਕਾਰਨ ਉੱਤਰੀ ਭਾਗਾਂ ਵਿੱਚ ਕਠਿਨ ਜਲਵਾਯੂ ਪਾਇਆ ਜਾਂਦਾ ਹੈ, ਜਦਕਿ ਭੂਮੱਧ ਰੇਖਾ ਦੇ ਨੇੜੇ ਹੋਣ ਦੇ ਕਾਰਨ ਦੱਖਣੀ ਭਾਗਾਂ ਵਿੱਚ ਗਰਮ ਜਲਵਾਯੂ ਪਾਇਆ ਜਾਂਦਾ ਹੈ। ਭਾਰਤ ਦੇ ਪੂਰਬ ਵਿੱਚ ਬਹੁਤ ਜ਼ਿਆਦਾ ਵਰਖਾ ਹੁੰਦੀ ਹੈ, ਜਦਕਿ ਪੱਛਮ ਵਿੱਚ ਥਾਰ ਦੇ ਮਾਰੂਥਲ ਵਿੱਚ ਬਹੁਤ ਘੱਟ ਵਰਖਾ ਹੁੰਦੀ ਹੈ। ਜਾਤੀ ਭਿੰਨਤਾ, ਉੱਤਰ ਪੂਰਬੀ ਭਾਰਤ ਵਿੱਚ ਮੱਧ ਏਸ਼ੀਆਈ ਤੋਂ ਆਈ ਮੰਗੋਲ ਜਾਤੀ ਦੇ ਲੋਕ ਰਹਿੰਦੇ ਹਨ, ਜਦਕਿ ਉੱਤਰ ਪੱਛਮੀ ਹਿਮਾਲਿਆ ਖੇਤਰ ਵਿੱਚ ਤਿੱਬਤੀ ਲੋਕ ਰਹਿੰਦੇ ਹਨ। ਪੱਛਮੀ ਮੈਦਾਨੀ ਭਾਗਾਂ ਵਿੱਚ ਆਰੀਆ ਅਤੇ ਮੁਸਲਮਾਨ ਆ ਕੇ ਵੱਸ ਗਏ। ਇਸੇ ਤਰ੍ਹਾਂ ਦੱਖਣ ਵਿੱਚ ਦ੍ਰਾਵਿੜ ਜਾਤੀ ਦੇ ਲੋਕ ਦੱਖਣੀ ਭਾਰਤ ਦੇ ਪਹਾੜੀ ਭਾਗਾਂ ਵਿੱਚ ਵੱਸ ਗਏ ਅਤੇ ਤਾਮਿਲਨਾਡੂ ਵਿੱਚ ਸ਼੍ਰੀਲੰਕਾ ਤੋਂ ਆਏ ਤਾਮਿਲ ਜਾਤੀ ਦੇ ਲੋਕ ਰਹਿੰਦੇ ਹਨ। ਸੱਭਿਆਚਾਰਕ ਭਿੰਨਤਾ ਦੀ ਜੇਕਰ ਗੱਲ ਕਰੀਏ ਤਾਂ ਦੇਸ਼ ਦੇ ਵੱਖ ਵੱਖ ਭਾਗਾਂ ਵਿੱਚ ਜਾਤੀ ਭਿੰਨਤਾਵਾਂ ਹੋਣ ਦੇ ਵੀ ਕਈ ਕਾਰਨ ਹਨ ਕਿ ਲੋਕਾਂ ਦੀ ਭਾਸ਼ਾ, ਰਹਿਣ ਸਹਿਣ, ਖਾਣ ਪੀਣ ਅਤੇ ਉਹਨਾਂ ਦੇ ਘਰਾਂ ਦੀ ਬਨਾਵਟ, ਲੋਕ ਗੀਤ, ਲੋਕ ਨਾਚ, ਮੇਲੇ, ਤਿਉਹਾਰ ਅਤੇ ਰੀਤੀ ਰਿਵਾਜਾਂ ਵਿੱਚ ਵੀ ਭਿੰਨਤਾਵਾਂ ਵੇਖਣ ਨੂੰ ਮਿਲਦੀਆਂ ਹਨ। ਇਸ ਦੇਸ਼ ਦੇ ਵਿੱਚ 187 ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ। ਇਸ ਲਈ ਅਸੀਂ ਕਹਿ ਸਕਦੇ ਹਾਂ ਕਿ ਭਾਰਤ ਵਿੱਚ ਕਾਫੀ ਪੱਧਰ 'ਤੇ ਜੋ ਹੈ ਭਿੰਨਤਾ ਵੇਖਣ ਨੂੰ ਮਿਲਦੀ ਹੈ, ਇਸ ਕਰਕੇ ਭਾਰਤ ਨੂੰ ਭਿੰਨਤਾਵਾਂ ਦਾ ਦੇਸ਼ ਕਿਹਾ ਜਾਂਦਾ। ਭਾਰਤ ਦੇਸ਼ ਦੇ ਵਿੱਚ ਇੰਨੀਆਂ ਜ਼ਿਆਦਾ ਭਿੰਨਤਾਵਾਂ ਹੋਣ ਦੇ ਬਾਵਜੂਦ ਵੀ, ਇੰਨੀਆਂ ਅਨੇਕਤਾਵਾਂ ਹੋਣ ਦੇ ਬਾਵਜੂਦ ਵੀ ਏਕਤਾ ਜੋ ਹੈ ਤੱਤ ਬਣਿਆ ਹੋਇਆ ਹੈ। ਇਸ ਲਈ ਇਸ ਦੇ ਕਿਹੜੇ ਕਿਹੜੇ ਤੱਤ ਜ਼ਿੰਮੇਵਾਰ ਹਨ, ਇਸ ਦੇ ਬਾਰੇ ਵਿੱਚ ਚਰਚਾ ਕਰਾਂਗੇ ਕਿ ਸਾਡੇ ਸਮਾਜ ਵਿੱਚ ਇੱਕ ਵਿਸ਼ਾਲ ਜੋ ਏਕਤਾ ਦਿਖਾਈ ਦਿੰਦੀ ਹੈ, ਭਾਰਤੀ ਸਮਾਜ ਨੂੰ ਏਕਤਾ ਜੋ ਪ੍ਰਦਾਨ ਕਰਨ ਵਾਲੇ ਜੋ ਕਿਹੜੇ ਕਿਹੜੇ ਤੱਤ ਹਨ। ਸਭ ਤੋਂ ਪਹਿਲਾਂ ਮਾਨਸੂਨ ਰੁੱਤ। ਮਾਨਸੂਨ ਪੌਣਾ ਵਧੇਰੇ ਵਰਖਾ ਗਰਮੀ ਦੀ ਰੁੱਤ ਵਿੱਚ ਕਰਦੀਆਂ ਹਨ। ਇਸ ਨਾਲ ਦੇਸ਼ ਦੀ ਖੇਤੀ ਵੀ ਪ੍ਰਭਾਵਿਤ ਹੁੰਦੀ ਹੈ ਅਤੇ ਆਰਥਿਕ ਹਾਲਤ ਵੀ। ਮਾਨਸੂਨੀ ਪੌਣਾ ਪਹਾੜੀ ਪ੍ਰਦੇਸ਼ਾਂ ਵਿੱਚ ਵਰਖਾ ਰਾਹੀਂ ਬਿਜਲੀ ਦੀ ਸਪਲਾਈ ਨੂੰ ਯਕੀਨੀ ਬਣਾਉਂਦੀਆਂ ਹਨ। ਇਸੇ ਕਾਰਨ ਪੇਂਡੂ ਜਨਸੰਖਿਆ ਨੂੰ ਰੋਜ਼ੀ ਮਿਲਦੀ ਹੈ। ਧਾਰਮਿਕ ਸੰਸਕ੍ਰਿਤੀ। ਧਾਰਮਿਕ ਸੰਸਕ੍ਰਿਤੀ ਦੇ ਪੱਖ ਵਿੱਚ ਦੋ ਗੱਲਾਂ ਹਨ। ਇੱਕ ਤਾਂ ਇਹ ਕਿ ਧਾਰਮਿਕ ਸਥਾਨਾਂ ਨੇ ਦੇਸ਼ ਦੇ ਲੋਕਾਂ ਨੂੰ ਇੱਕ ਸੂਤਰ ਵਿੱਚ ਬੰਨਿਆ ਹੋਇਆ ਹੈ। ਦੂਸਰੇ, ਧਾਰਮਿਕ ਸੰਤਾਂ ਨੇ ਆਪਣੇ ਉਪਦੇਸ਼ਾਂ ਰਾਹੀਂ ਭਾਈਚਾਰੇ ਦੀ ਭਾਵਨਾ ਪੈਦਾ ਕੀਤੀ ਹੈ। ਜਗਨਨਾਥ ਪੁਰੀ, ਅਮਰਨਾਥ, ਅਜਮੇਰ, ਸ਼੍ਰੀ ਹਰਿਮੰਦਰ ਸਾਹਿਬ ਅਤੇ ਸ਼੍ਰੀ ਪਟਨਾ ਸਾਹਿਬ, ਸ਼੍ਰੀ ਹੇਮਕੁੰਟ ਸਾਹਿਬ ਅਤੇ ਹੋਰ ਤੀਰਥ ਸਥਾਨਾਂ ਉੱਤੇ ਦੇਸ਼ ਦੇ ਸਾਰੇ ਭਾਗਾਂ ਤੋਂ ਲੋਕ ਆਉਂਦੇ ਹਨ ਅਤੇ ਪੂਜਾ ਕਰਦੇ ਹਨ ਅਤੇ ਸੰਤਾਂ ਨੇ ਵੀ ਧਾਰਮਿਕ ਤਾਲਮੇਲ ਪੈਦਾ ਕਰਨ ਦਾ ਯਤਨ ਕੀਤਾ ਹੈ। ਭਾਸ਼ਾ ਅਤੇ ਕਲਾ। ਲਗਭਗ ਸਾਰੇ ਉੱਤਰੀ ਭਾਰਤ ਵਿੱਚ ਵੇਦਾਂ ਦਾ ਪ੍ਰਚਾਰ ਸੰਸਕ੍ਰਿਤ ਭਾਸ਼ਾ ਵਿੱਚ ਹੋਇਆ। ਇਸੇ ਭਾਸ਼ਾ ਦੇ ਮੇਲ ਨਾਲ ਮੱਧ ਯੁੱਗ ਵਿੱਚ ਉਰਦੂ ਦਾ ਜਨਮ ਹੋਇਆ। ਅੱਜ ਅੰਗਰੇਜ਼ੀ ਸੰਪਰਕ ਭਾਸ਼ਾ ਅਤੇ ਹਿੰਦੀ ਰਾਸ਼ਟਰੀ ਭਾਸ਼ਾ ਹੈ। ਇਹਨਾਂ ਸਭਨਾਂ ਨੇ ਮਿਲ ਕੇ ਇੱਕ ਦੂਸਰੇ ਨੂੰ ਨੇੜੇ ਲਿਆਉਣ ਦਾ ਯਤਨ ਕੀਤਾ ਹੈ। ਇਸ ਤਰ੍ਹਾਂ ਲੋਕ ਗੀਤ ਅਤੇ ਲੋਕ ਕਲਾਵਾਂ ਨੇ ਵੀ ਭਾਰਤ ਨੂੰ ਸਮਾਨ ਭਾਵਨਾਵਾਂ ਪ੍ਰਗਟ ਕਰਨ ਦਾ ਮੌਕਾ ਦਿੱਤਾ ਹੈ। ਆਵਾਜਾਈ ਅਤੇ ਸੰਚਾਰ ਦੇ ਸਾਧਨ। ਰੇਲਾਂ, ਸੜਕਾਂ ਨੇ ਵੱਖ ਵੱਖ ਖੇਤਰਾਂ ਦੇ ਲੋਕਾਂ ਨੂੰ ਇੱਕ ਦੂਜੇ ਦੇ ਨੇੜੇ ਲਿਆਂਦਾ ਹੈ। ਦੂਰਦਰਸ਼ਨ, ਅਖਬਾਰ ਵਰਗੇ ਸੰਚਾਰ ਸਾਧਨਾਂ ਨੇ ਵੀ ਲੋਕਾਂ ਨੂੰ ਰਾਸ਼ਟਰੀ ਸੋਚ ਦੇ ਕੇ ਰਾਸ਼ਟਰੀ ਧਾਰਾ ਨਾਲ ਜੋੜਿਆ ਹੈ। ਪ੍ਰਵਾਸ, ਪਿੰਡਾਂ ਦੇ ਕਈ ਲੋਕ ਸ਼ਹਿਰਾਂ ਵਿੱਚ ਆ ਕੇ ਵੱਸਣ ਲੱਗੇ ਹਨ। ਉਹਨਾਂ ਵਿੱਚ ਜਾਤੀ ਵੱਖਰੇਵੇਂ ਹੁੰਦੇ ਹੋਏ ਵੀ ਉਹ ਇੱਕ ਦੂਸਰੇ ਨੂੰ ਸਮਝਣ ਲੱਗੇ ਹਨ। ਇਸ ਤਰ੍ਹਾਂ ਉਹ ਇੱਕ ਦੂਜੇ ਦੇ ਨੇੜੇ ਆਏ ਹਨ। ਸੱਚ ਤਾਂ ਇਹ ਹੈ ਕਿ ਕੁਦਰਤੀ ਅਤੇ ਸੱਭਿਆਚਾਰਕ ਤੱਤਾਂ ਨੇ ਆਪਣੀ ਰੂਪ ਤਬਦੀਲੀ ਨਾਲ ਦੇਸ਼ ਨੂੰ ਏਕਤਾ ਪ੍ਰਦਾਨ ਕੀਤੀ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਭਾਰਤ ਇੱਕ ਭਿੰਨਤਾਵਾਂ ਵਾਲਾ ਦੇਸ਼ ਹੋਣ ਦੇ ਬਾਵਜੂਦ ਵੀ ਵਿਆਪਕ ਪੱਧਰ 'ਤੇ ਲੋਕਾਂ ਵਿੱਚ ਏਕਤਾ ਪਾਈ ਜਾਂਦੀ ਹੈ। ਅੱਗੇ ਅਸੀਂ ਗੱਲ ਕਰਾਂਗੇ ਕਿ ਭਾਰਤ ਦਾ ਸਾਰਕ ਦੇਸ਼ਾਂ ਦੇ ਵਿੱਚ ਕੀ ਸਥਾਨ ਹੈ। ਸਾਰਕ ਦੇਸ਼ਾਂ ਦੇ ਸਮੂਹ ਵਿੱਚ ਭਾਰਤ ਨੂੰ ਇੱਕ ਮਹੱਤਵਪੂਰਨ ਸਥਾਨ ਪ੍ਰਾਪਤ ਹੈ। ਹਿੰਦ ਮਹਾਸਾਗਰ ਦੇ ਸਿਰ ਉੱਤੇ ਸਥਿਤ ਹੋਣ ਦੇ ਕਾਰਨ ਭਾਰਤ ਨੂੰ ਕੇਂਦਰੀ ਸਥਿਤੀ ਪ੍ਰਾਪਤ ਹੈ। ਆਪਣੀ ਇਸ ਸਥਿਤੀ ਦੇ ਕਾਰਨ ਇਸ ਨੇ 20ਵੀਂ ਸਦੀ ਦੇ ਆਖਰੀ ਦਹਾਕੇ ਵਿੱਚ ਇੱਕ ਪਾਸੇ ਸ਼੍ਰੀ ਲੰਕਾ ਵਿੱਚ ਅੱਤਵਾਦ ਨੂੰ ਦਬਾਉਣ ਦਾ ਯਤਨ ਕੀਤਾ ਅਤੇ ਦੂਸਰੇ ਪਾਸੇ ਮਾਲਦੀਵ ਦੀ ਸੁਰੱਖਿਆ ਕੀਤੀ। ਮਾਲਦੀਵ ਵਿੱਚ ਸਮੁੰਦਰੀ ਲੁਟੇਰਿਆਂ ਨੇ ਆਤੰਕ ਮਚਾਇਆ ਹੋਇਆ ਸੀ। ਇਸ ਉੱਤੇ ਸਾਡੀ ਤਾਕਤਵਰ ਜਲ ਸੈਨਾ ਨੇ ਦਖਲ ਦਿੱਤਾ ਅਤੇ ਉੱਥੇ ਸ਼ਾਂਤੀ ਕਾਇਮ ਕਰਨ ਵਿੱਚ ਕਾਮਯਾਬੀ ਪ੍ਰਾਪਤ ਕੀਤੀ। ਇਹਨਾਂ ਤੱਥਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹ ਆਖ ਸਕਦੇ ਹਾਂ ਕਿ ਸਾਰੇ ਦੇਸ਼ਾਂ ਵਿੱਚ ਭਾਰਤ ਨੂੰ ਮਹੱਤਵਪੂਰਨ ਸਥਾਨ ਪ੍ਰਾਪਤ ਹੈ।
ਜੇਕਰ ਅਸੀਂ ਭਾਰਤੀ ਸੱਭਿਆਚਾਰ ਦੀ ਗੱਲ ਕਰੀਏ ਤਾਂ ਭਾਰਤ ਦੇ ਵੱਖ ਵੱਖ ਪ੍ਰਦੇਸ਼ਾਂ ਵਿੱਚ ਵੱਖ ਵੱਖ ਧਰਮਾਂ ਜਾਤਾਂ ਦੇ ਲੋਕ ਰਹਿੰਦੇ ਹਨ। ਫਲਸਰੂਪ ਉਹਨਾਂ ਵਿੱਚ ਬੋਲੀ, ਪਹਿਰਾਵੇ, ਰਹਿਣ ਸਹਿਣ, ਖਾਣ ਪੀਣ ਸੰਬੰਧੀ ਕਾਫ਼ੀ ਵੱਖਰੇਵੇਂ ਪਾਏ ਜਾਂਦੇ ਹਨ। ਉਹਨਾਂ ਦੇ ਲੋਕ ਗੀਤ, ਮੇਲੇ, ਤਿਉਹਾਰ ਅਤੇ ਰੀਤੀ ਰਿਵਾਜ ਵੀ ਵੱਖ ਵੱਖ ਹਨ। ਇੱਥੇ 187 ਭਾਸ਼ਾਵਾਂ ਪ੍ਰਚਲਿਤ ਹਨ। ਇਹਨਾਂ ਵਿੱਚੋਂ 97% ਭਾਗ ਵਿੱਚ ਸਿਰਫ 23 ਭਾਸ਼ਾਵਾਂ ਬੋਲੀਆਂ ਜਾਂਦੀਆਂ ਹਨ ਅਤੇ ਸੰਵਿਧਾਨ ਵਿੱਚ 22 ਭਾਸ਼ਾਵਾਂ ਨੂੰ ਮਾਨਤਾ ਪ੍ਰਾਪਤ ਹੈ ਅਤੇ ਦੇਸ਼ ਦੇ ਵੱਖ ਵੱਖ ਭਾਗਾਂ ਵਿੱਚ ਵੱਖ ਵੱਖ ਲੋਕ ਵਿਕਸਿਤ ਹੋਏ। ਸੱਚ ਤਾਂ ਇਹ ਹੈ ਕਿ ਸਾਡੇ ਜੀਵਨ ਦੇ ਲਗਭਗ ਹਰ ਖੇਤਰ ਵਿੱਚ ਵੱਖਰੇਵਾਂ ਪਾਇਆ ਜਾਂਦਾ ਹੈ, ਪਰੰਤੂ ਇਹਨਾਂ ਵੱਖਰੇਵਿਆਂ ਦੇ ਨਾਲ ਹੀ ਭਾਰਤ ਦੇ ਲੋਕਾਂ ਵਿੱਚ ਇੱਕ ਸਾਂਝ ਪਾਈ ਜਾਂਦੀ ਹੈ। ਜੇਕਰ ਗੱਲ ਕਰੀਏ ਕਿ ਭਾਰਤ ਦਾ ਸਥਾਨਿਕ ਵਿਸਥਾਰ ਕੀ ਹੈ, ਕਰਕ ਰੇਖਾ ਭਾਰਤ ਦੇਸ਼ ਦੇ ਮੱਧ ਵਿੱਚੋਂ ਦੀ ਲੰਘਦੀ ਹੈ। ਉੱਤਰ ਭਾਰਤ ਦਾ ਖੇਤਰਫਲ ਦੱਖਣੀ ਭਾਰਤ ਨਾਲੋਂ ਦੁੱਗਣਾ ਹੈ। ਇਸ ਦੇ ਕਸ਼ਮੀਰ ਤੋਂ ਕੰਨਿਆਕੁਮਾਰੀ ਤੱਕ ਦੀ ਲੰਬ 3,214 ਕਿਲੋਮੀਟਰ ਹੈ ਅਤੇ ਅਰੁਣਾਚਲ ਪ੍ਰਦੇਸ਼ ਤੋਂ ਰਨ ਆਫ ਕੱਛ ਤੱਕ ਦੀ ਲੰਬਾਈ 2,933 ਕਿਲੋਮੀਟਰ ਹੈ। ਇਸ ਵਿਸਥਾਰ ਦਾ ਅਨੁਮਾਨ ਇਸ ਤਰ੍ਹਾਂ ਲਗਾਇਆ ਜਾ ਸਕਦਾ ਹੈ ਕਿ ਜਦੋਂ ਅਰੁਣਾਚਲ ਪ੍ਰਦੇਸ਼ ਵਿੱਚ ਦਿਨ ਨਿਕਲ ਰਿਹਾ ਹੁੰਦਾ ਹੈ ਤਾਂ ਗੁਜਰਾਤ ਵਿੱਚ ਰਾਤ ਦਾ ਆਖਰੀ ਪਹਿਰ ਚੱਲ ਰਿਹਾ ਹੁੰਦਾ ਹੈ। ਦੇਸ਼ ਵਿੱਚ ਜੇਕਰ ਜਨਸੰਖਿਆ ਦੇ ਸਰੂਪ ਦੀ ਗੱਲ ਕਰੀਏ ਤਾਂ ਭਾਰਤ ਦੀ ਕੁੱਲ ਜਨਸੰਖਿਆ ਦਾ 71% ਭਾਗ ਪਿੰਡਾਂ ਵਿੱਚ ਅਤੇ 29% ਭਾਗ ਸ਼ਹਿਰਾਂ ਵਿੱਚ ਰਹਿੰਦਾ ਹੈ। ਭਾਰਤ ਦਾ ਖੇਤਰਫਲ ਸੰਸਾਰ ਦੇ ਖੇਤਰਫਲ ਦਾ 2.2% ਭਾਗ ਹੈ। ਦੇਸ਼ ਵਿੱਚ ਪੜ੍ਹਿਆ ਲਿਖਿਆ ਦੀ ਗਿਣਤੀ ਵੀ ਕਾਫ਼ੀ ਵੱਧ ਹੈ। ਖੇਤਰਫਲ ਦੇ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਰਾਜਸਥਾਨ ਅਤੇ ਛੋਟਾ ਰਾਜ ਗੋਆ ਹੈ ਅਤੇ ਜਨਸੰਖਿਆ ਦੇ ਪੱਖੋਂ ਉੱਤਰ ਪ੍ਰਦੇਸ਼ ਸਭ ਤੋਂ ਵੱਡਾ ਅਤੇ ਸਿੱਕਮ ਸਭ ਤੋਂ ਛੋਟਾ ਰਾਜ ਹੈ। ਤਾਂ ਇਹ ਅਸੀਂ ਅੱਜ ਭਾਰਤ ਦੇਸ਼ ਦੇ ਬਾਰੇ ਦੇ ਵਿੱਚ ਗੱਲ ਕੀਤੀ। ਥੈਂਕਸ, ਹੈਵ ਅ ਨਾਈਸ ਡੇ।